ਇੱਥੇ ਜਸਟ ਹੁਣ ਮੈਲਬਰਨ 'ਚ ਵਧੀਆ ਮੀਂਹ ਪੈ ਰਿਹਾ ਹੈ ਪੂਰਾ, ਪਰ ਇੱਥੇ ਕਿਤੇ ਪਾਣੀ ਨਹੀਂ ਮਿਲ ਰਿਹਾ। ਸਾਰਾ ਸ਼ਹਿਰ ਚਮਕ ਗਿਆ ਮੀਂਹ ਨਾਲ। ਇਹ ਨਾਲੀਆਂ ਦਾ ਪਾਣੀ ਦੇਖੋ, ਆਹ ਨਾਲੀ 'ਚ ਪਾਣੀ ਜਾ ਰਿਹਾ ਸਾਰਾ। ਆਪਣੇ ਇਹੋ ਜਿਹਾ ਪੀਣ ਨੂੰ ਵੀ ਨਹੀਂ ਮਿਲਦਾ ਜਿਹੜਾ ਇੱਥੇ ਨਹੀਂ, ਪੂਰਾ ਸਾਫ ਡਿਸਟਿਲਡ ਵਾਟਰ। ਮੀਂਹ ਦੇ ਵਿੱਚ ਇੱਥੋਂ ਦੀ ਜ਼ਿੰਦਗੀ। ਸਾਹਮਣੇ ਸਕੂਲ, ਗੱਡੀ 'ਤੇ ਜਾ ਰਹੇ ਲੋਕ, ਮੀਂਹ ਪਈ ਜਾਂਦਾ ਹੈ। ਮੈਂ ਛਤਰੀ ਲੈ ਰੱਖੀ ਹੈ। ਹਵਾ ਵੀ ਬਹੁਤ